जीवन बदली करना है, ते जीवन बदली करने वास्ते इथे की है। पहला सब तो पहला डिस्ट्रैक्शन असी कर घटाउणी है। साडा लोका इस सच्चाई नाल संबंध, मैं अज भी सवेरे कह रहे सी, साडा मैं इथे आया है, महीना हो गया है, संगत रोज होंदी है, किसी ने मैनु यह नहीं पूछा जी हां दसो जी वेयर टू स्टार्ट वॉट टू डू। अज राती इन्हें यह गल पूछी उजागर सिंह ने, हां जी दसो जी, हां तो मैं बहुत कुछ सुन लिया, हूं दसो वेयर टू मेक ए स्टार्ट। मैंने होर किसी ने पूछी, क्यों? वी डोंट वॉन्ट टू चेंज वी आर क्वाइट सेटिस्फाइड। बाणी भी सुन ली, हां जी सिमरन भी कर लिया, बाणी पढ़ ली, कोट भी ली, ज्ञान भी कोट लिया, पर डोंट मेक ए चेंज। चेंज करने वास्ते यू हैव टू टर्न बैक ऑन व्हाट यू हैव बीन डूइंग। ये तो की है, राइट अबाउट टर्न करना पड़ेगा, एकदम राइट, नो हाफ वे। एंड ए हाफ वे राइट अबाउट टर्न आज कर लो, कल करो, थोड़ी मर्जी। ये तुझे कहोगे कल तो शुरू करेंगे, नो टुमारो विल नेवर कम, इधर नाउ और नेवर स्टार्ट। हाँ जी की जो थोड़ा देख दो, अनडिट करो, जो सुन दो अनसुन करो, जो कोई होर ख्याल आंदे ओ, हां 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 बाणी की कहंदी है, आपां तां बाणी मगर जाना सी, गुरु दे सिख हैं, गुरु नानक दे सिख, साडे पल्ले तां बाणी है ना, साडी अगवाई देण लई। बाणी कहंदी है, बिन नाम है अहलू दिया जित्ती होर ख्याल। जिन्ने सानू होर ख्याल आंदे दुनिया दे, चाहे वो ए शरीर दे ते, चाहे मैं मेरी दे, चाहे सोसाइटी दे, चाहे पिछले संस्कार है, चाहे एंटरटेनमेंट दे, जो भी ख्याल आंदे हैगे, ये सारे अहलू दे है, गंदे है। बिन नाम है अहलू दिया जितनी होर ख्याल, सारे ख्याल अलूर है। ये नाम तो बगैर, ये नाम है ता सा यू कैन एंजॉय एवरीथिंग, पर ओदी ओदी साहिबजादे बन के, गुरु नानक दे साहिबजादे बन के, ओदी ओदी हजूरी विच, जे तू मेरा हो रहे, सब जग तेरा हो, सारा जग थोड़ा है, पर जे ओदे बन जाइए, ओदे की बन जाइए, माया दे बने हुए हैं, ए तो मैं मेरी दे बने हुए हैं, गुलाम मैं मेरी दी, स्लेव्स टू मैं मेरी, रब दे गुरु नानक दे स्लेव नहीं है। सो इट इज वेरी सीरियस थिंग और वेरी क्रूशियल पॉइंट है, बड़ा इंपॉर्टेंट पॉइंट है। कोई समझ लवे, कोई ना समझे, किसी ने बुरा लगता तो मैं माफी मांगता है, पर गल असल च यही है कि यू हैव टू टर्न once for all, and oh, we half way in, it won't do. You must be right about turn. Or oh, aaj kar lo, kal kar lo, thodi marzi hai. Oh, nu sokha banaun wale, hun ik hor hope mein thunda. Enu sokha banaun waste, Guru Sahib ne bani ch sanu bahut kuch dassya hai. Apne aap assi nahi kar sakde, kyunki sade sanskar bade zabta hai, sade file te mislan badiyan jama kiti hoyi hai, sade entertainment, sada एनवायरमेंट, साड़ी सोसाइटी बड़ी जबरदस्त है, ये पांच हटीली फौज है, इन मुकाबला करना बड़ा औखा है। हाँ ये सौखा बन जाता है कदों, जब साधु दी संगत करिए, क्योंकि ओदे वाइब्रेशन, साधु दी संगत, महापुरखां दी संगत करना, ओदे जेड़े वाइब्रेशन होंदे है वो इलाही वाइब्रेशन, ओदे च इतनी स्ट्रेंथ होंदी है कि वो लेसर रे मंगू, एडी लेसर रेस कहंदे है कि वो एडी मोटी कहंदी लोहे दी चादर विच दी वो नंग जांदी है, ते ए वो महापुरखां दी जेड़े लेसर रेस जेड़े है, वो तो इस दुनिया में लेसर रे बनाईयां हैंगियां, ओदे नाल करोड़ां गुणा ज्यादा ताकत रखदियां, सार देंगे किमें सार दें। जिस तरह असी छोटे होंदे लेंस एक शीशा होंदा सीगा, ते असी खेलदे होंदे सी सूरज दे मूहरे उन्हूं करना, ते हेठां कागज रख देना, उथे मिलियंस ऑफ सन रेस कट्ठियां होके एक रे बन जांदी सी, ओ हेठां जदों उन्हूं जाके लगदी सी तो सड़ जांदे, कागज सड़ जांदा सीगा, ते उंजो नहीं सड़दा सीगा। सो ए तुसी की करना है, साधु की संगत करके, साधु की है वो लेंस है, उसकी संगत करके मन खिंडिया हुआ, जो साडे मन खिंडाऊ च है, रजेमे विच है, इनवॉल्वमेंट च है,
ਅਸੀਂ ਦੁਨੀਆਂ ਨਾਲ ਮਿੰਨੀ ਮਨ ਇਨਵੋਲਵਮੈਂਟ ਕਰਨਾ, ਜਿਹਨੇ ਅਲਿਪ ਕਰਨਾ। ਉਹ ਪ੍ਰੋਫੈਸਰ ਪੂਰਨ ਸਿੰਘ ਨੇ ਲਿਖਿਆ, ਭਾਈ ਵੀਰ ਸਿੰਘ ਨੇ ਲਿਖਿਆ ਹੈ ਕਿ ਜਿਹਨੇ ਅਲਿਪਤ ਰਹਿਣ ਦਾ, ਦੁਨੀਆਂ ਨਾਲ ਅਲਿਪਤ ਰਹਿਣ ਦਾ, ਆਈਸੋਲੇਟਡ ਰਹਿਣ ਦਾ ਸਬਕ ਨਹੀਂ ਸਿੱਖਿਆ, ਉਹ ਸਿਮਰਨ ਨਹੀਂ ਕਰ ਸਕਦਾ। ਕਿਉਂਕਿ ਸਿਮਰਨ ਤਾਂ ਮਨ ਨੇ ਕਰਨਾ, ਮਨ ਕਦੋਂ ਹੋਊਗਾ? ਇਹ ਇਕਾਗਰ ਕਰਨਾ ਹੈ, ਇਕਾਗਰ। ਇਕਾਗਰ ਕੀਤੇ ਬਗੈਰ ਅੰਦਰ ਨਹੀਂ ਵੜਨਾ, ਅੰਦਰ ਕੀਤੇ ਬਗੈਰ ਤੁਸੀਂ ਇਕਾਗਰ ਨਹੀਂ ਕਰੋਗੇ। ਇਟਸ ਆਲ ਕੋਨਸੈਂਟ੍ਰੇਸ਼ਨ। ਵਾਟ ਇਜ ਸਿਮਰਨ? ਸਿਮਰਨ ਇਜ ਕੋਨਸੈਂਟ੍ਰੇਸ਼ਨ ਔਨ ਵਨ ਸਿੰਗਲ ਪੁਆਇੰਟ, ਚੰਗੇ ਪੁਆਇੰਟ ਤੇ ਕੋਨਸੈਂਟ੍ਰੇਸ਼ਨ ਕਰਨਾ ਹੈ, ਤੇ ਤਾਂ ਜਾ ਕੇ ਸਾਡੇ ਉਸ ਕੋਨਸੈਂਟ੍ਰੇਸ਼ਨ ਹੈ, ਉਸ ਅਗਨਾ। ਨਾ ਤਾਂ ਸਾਡੇ ਕਰਮ ਪਿਛਲੇ ਜਾਏ, ਜਨਮਾਂ ਦੇ ਵੀ ਕਰਮ ਸਾਰੇ ਛੱਡਦੇ ਜਾਣਗੇ, ਸਾਰਿਆਂ ਨੂੰ ਪੀਅਸ ਕਰਕੇ ਸਾਡੇ ਆਤਮਾ ਨੂੰ ਜਾ ਛੋਊਗਾ, ਤੇ ਅੰਦਰੋਂ ਸਾਨੂੰ ਸਟਰੈਂਥ ਮਿਲੇਗੀ, ਤੇ ਫਿਰ ਸਾਡਾ ਸਿਮਰਨ ਹੋਏਗਾ। ਉਹ ਕਦੋਂ ਹੋਊਗਾ? ਕਦੋਂ ਸਾਨੂੰ ਸਾਧੂ ਦੀ ਸੰਗਤ ਕਰਨ ਨਾਲ, ਉਹ ਲੈਂਸ ਹੈ, ਉਹ ਤੁਹਾਡੇ ਉਹਨਾਂ ਦੇ ਸੰਗਤ ਵਿੱਚ ਜਾ ਕੇ ਤੁਹਾਨੂੰ ਉਹ ਲੈਂਸ ਮਿਲ ਜਾਏਗਾ, ਤੇ ਤੁਸੀਂ ਤੁਹਾਡਾ ਮਾਇੰਡ ਕੋਨਸੈਂਟ੍ਰੇਟ। ਮੈਂ ਪਹਿਲਾਂ ਹੀ ਦੱਸਿਆ ਕਿ ਸੰਗਤ ਵਿੱਚ ਜਾਣ ਮਨ ਇਕਾਗਰ ਹੁੰਦਾ ਹੈ। ਕੋਨਸੈਂਟ੍ਰੇਸ਼ਨ ਔਨ ਸਿੰਗਲ ਪੁਆਇੰਟ, ਉਹ ਕੀ ਹੈ? ਨਾਨਕ ਲਿਖੇ ਇੱਕ ਗੱਲ, ਯਾਦ ਰੱਖੋ ਉਹ ਸਿੰਗਲ ਪੁਆਇੰਟ ਕੀ ਹੈ। ਨਾਨਕ ਲਿਖੇ ਇੱਕ ਗੱਲ, ਹੋਰ ਹੋਮੈ ਚਖਣਾ ਚਾਕ, ਚਖਣਾ ਚਾਕ ਕਰੀ ਜਾਓ ਜਿੰਨੀ ਮਰਜ਼ੀ ਹੈ, ਕੁਛ ਨਹੀਂ ਮਿਲਣਾ। ਨਾਨਕ ਲਿਖੇ ਗੱਲ, ਉਹ ਅੱਜ ਫੜ ਲਓ, ਕੱਲ ਫੜ ਲਓ, ਤੁਹਾਡੀ ਫੜ। ਸੋ ਕੀ ਹੈ? ਕੋਨਸੈਂਟ੍ਰੇਸ਼ਨ। ਦੂਸਰੇ ਪਾਸੇ ਕੀ ਹੈ? ਇੱਕ ਪਾਸੇ ਕੋਨਸੈਂਟ੍ਰੇਸ਼ਨ ਹੈ, ਇੱਕ ਪਾਸੇ ਇਨਵੋਲਵਮੈਂਟ ਹੈ। ਰਜੇਵਾ ਰਜੇਵਾ ਤੁਸੀਂ ਜਿੰਨਾ ਮਰਜ਼ੀ ਵਧਾ ਲਓ, ਦੈਟ ਇਜ ਨੋ ਐਂਡ ਟੂ ਇਟ। ਹਾਂ, ਕਿਉਂਕਿ ਸਾਨੂੰ ਕੰਟੈਂਟਮੈਂਟ ਹੈ ਨੀ। ਅਸੀਂ ਦੁਨੀਆ ਦੀ ਕਿਸੇ ਚੀਜ਼ ਕਿਸੇ ਪਾਸੇ ਵੀ, ਜੇ ਇੱਕ ਪੁੱਤਰ ਹੁੰਦਾ ਉਹ ਕਹਿੰਦੀ ਹੈ ਉਹ ਦੋ ਹੋ ਜਾਣ, ਜੇ ਕਿਸੇ 10 acres ਜ਼ਮੀਨ ਆ ਉਹ ਕਹਿੰਦੇ ਮੇਰੇ 15 ਹੋ ਜਾਣ, ਕਿਸੇ $100 ਤਨਖਾਹ ਉਹ ਕਹਿੰਦਾ ਮੇਰਾ 1000 ਹੋ ਜਾਵੇ, ਕਿਸੇ ਮਕਾਨ ਇੱਕ ਬਣੇ ਤਾਂ ਕਹਿੰਦਾ ਇੱਕ ਹੋਰ ਬਣਾ ਲਵਾਂ, ਉਹ ਕਹਿੰਦੇ ਹੋਰ ਕਿ 10 suit ਉਹ ਕਹਿੰਦੇ ਮੈਂ 12 ਬਣਾ ਲਵਾਂ। ਕਿਤੇ ਕੰਟੈਂਟਮੈਂਟ ਨਹੀਂ ਹੈ ਦੁਨੀਆ ਚ। ਔਰ ਜਿੰਨਾ ਚਿਰ ਕੰਟੈਂਟਮੈਂਟ ਨਹੀਂ ਹੋਗੇ, ਤੁਹਾਡੀ ਡਿਸਟ੍ਰੈਕਸ਼ਨ ਖਤਮ ਨਹੀਂ ਹੋਣੀ। ਇੱਕੋ ਗੱਲ ਸਾਡੇ ਇੱਕ ਚੀਜ਼ ਚ ਕੰਟੈਂਟਮੈਂਟ ਹੈਗੀ, ਉਹ ਸੁਣ ਲਓ ਕਿਹੜੀ ਕੰਟੈਂਟਮੈਂਟ। ਹਾਂਜੀ, ਮੈਂ ਸਵੇਰੇ ਉੱਠ ਕੇ ਜਪਜੀ ਸਾਹਿਬ ਦਾ ਪਾਠ ਕਰ ਲੈਂਦੀ ਹਾਂ, ਤੇ ਪਤਾ ਨੀ ਹੁਣ ਤਾਂ ਵੀ ਇੱਕ ਓਂਕਾਰ ਤਾਂ ਸ਼ੁਰੂ ਕੀਤਾ, ਕੀਤੀ ਛੁੱਟੀ ਨਾਲ ਜਪਜੀ ਸਾਹਿਬ, ਉੱਥੇ ਕੰਟੈਂਟਮੈਂਟ ਹੈ। ਮੈਂ ਗੁਰਦੁਆਰੇ ਜਾਂਦੀ ਹਾਂ, ਮੱਥਾ ਟੇਕ ਕੇ ਆਉਂਦੀ, ਉਹ ਕੰਟੈਂਟਮੈਂਟ ਹੈ। ਭਾਈ ਲੱਭਾ ਕੀ ਉੱਥੋਂ? ਕੁਛ ਲੱਭਾ ਉੱਥੇ ਲੈਣ ਜਾਣਾ ਹੈ ਗੁਰੂ ਘਰ ਚ, ਕੁਛ ਝੋਲੀ ਅੱਡ ਕੇ ਲੈਣ ਜਾਣਾ ਹੈ, ਕੋਨਸੈਂਟ੍ਰੇਟ ਮਾਇੰਡ ਕਰਕੇ ਜਾਣਾ, ਤਾਂ ਕੁਛ ਉੱਥੋਂ ਲੱਭੂਗਾ। ਨਹੀਂ ਤਾਂ ਉੱਥੇ ਵੀ ਓਵਰ ਦੇ ਲਾਈਨ ਪੜ ਛੱਡਦੇ ਹਾਂ, ਤੇ ਇੱਧਰ ਪਾ ਕੇ ਇੱਧਰ ਕੱਢ ਸਕਦੇ ਹਾਂ। ਗੁਰੂ ਘਰ ਤਾਂ ਬਣਾਇਆ ਹੈਗਾ ਸੰਗਤ ਵਾਸਤੇ। ਇੱਥੇ ਕੁਛ ਅਸੀਂ ਦੁਨੀਆਂ ਦੀ ਜਿਹੜੀ ਡਿਸਟ੍ਰੈਕਸ਼ਨ ਹੈ ਉੱਥੇ ਇਕੱਠੇ ਕਰਨ ਵਾਸਤੇ ਜਾਣਾ, ਉੱਥੇ ਕੁਛ ਲੈਣ ਵਾਸਤੇ, ਸਾਨੂੰ ਮਨ ਇਕਰਾਂਤ ਕਰਨ ਵਾਸਤੇ ਜਾਣਾ ਹੈਗਾ, ਤੇ ਉੱਥੇ ਵੀ ਸਾਡਾ ਨਹੀਂ ਹੁੰਦਾ। ਫਿਰ ਕੀ ਸਾਡੀ ਹਾਲਤ ਹੈ? ਵਾਟ ਇਜ਼ ਦੀ ਕੰਡੀਸ਼ਨ ਆਫ ਦਿਸ ਮਾਈਂਡ? ਸੋ ਪਹਿਲੀ ਗੱਲ ਇਹ ਹੈ, ਆਪਾਂ ਹੁਣ ਕੰਕਰੀਟ ਵੇਅਰ ਟੂ ਸਟਾਰਟ। ਪਹਿਲੀ ਗੱਲ ਤਾਂ ਕਿ ਰਾਈਟ ਅਬਾਊਟ ਠਰਨਾ, ਅੱਜ ਕਰ ਲਓ, ਕੱਲ ਕਰ ਲਓ, ਪਰਸੋਂ ਕਰ ਲਓ, ਉਹ ਕੀ ਉਹ ਕਰਨਾ ਕੀ ਹੈ? ਵਾਟ ਐਕਚੁਅਲੀ ਰਿਐਲਿਟੀ ਪ੍ਰੈਕਟੀਕਲ ਕੀ ਹੈ? ਕਿ ਸਿੰਪਲੀਫਾਈ, ਇੱਕ ਸਾਰਿਆਂ ਇਹਦੇ ਆ ਜਾਂਦੀ ਸਿੰਪਲੀਫਾਈ, ਸਿੰਪਲੀਫਾਈ, ਸਿੰਪਲੀਫਾਈ। ਮਨ ਦੇ ਖਿਆਲ ਵੀ ਸਿੰਪਲੀਫਾਈ, ਖਾਣ ਚ ਵੀ ਸਿੰਪਲੀਫਾਈ, ਪਹਿਨਣ ਚ ਵੀ ਸਿੰਪਲੀਫਾਈ, ਸਿੰਪਲੀਫਾਈ। ਦੂਸਰੇ ਬਹੁਤ ਸਿੰਪਲੀਫਾਈ, ਦੂਸਰੇ ਨੰਬਰ ਟੂ ਮੈਂ ਵਿੱਚ ਪੌਜ਼ ਕੀਤਾ ਤਾਂ ਕਿ ਤੁਹਾਨੂੰ ਬੈਠ ਜਾਵੇ ਕਿ ਹੈਵ ਟੂ ਸਿੰਪਲੀਫਾਈ ਐਵਰੀਥਿੰਗ, ਸਿੰਪਲੀਫਾਈ ਐਂਡ ਰਿਡਿਊਸ। ਦੂਸਰੇ ਰਿਡਿਊਸ ਯੂਅਰ ਰਿਕੁਆਇਰਮੈਂਟਸ, ਯੂਅਰ ਡਿਜ਼ਾਇਰ ਟੂ ਦੀ ਮਿਨੀਮਮ, ਜਿਹਦੇ ਬਗੈਰ ਸਰਦਾ ਨਾ ਹੋਵੇ। ਰੱਬ ਨੇ 84 lakh ਜੂਨ ਨੂੰ ਉਹਨਾਂ ਦੀ ਮਿਨੀਮਮ ਰਿਕੁਆਇਰਮੈਂਟ ਦੇ ਦਿੱਤੀ ਹੈ। ਉਹ ਦੁਗਾਂ ਲਾਲਚ ਨਹੀਂ ਕਰਦਾ ਕਿਸੇ ਗਾਂ ਨੂੰ ਖੇਤ ਵਿੱਚ ਤੁਰੀ ਫਿਰੂਗੀ, ਆਪਣੇ ਢਿੱਡ ਭਰ ਕੇ ਉੱਥੇ ਹੀ ਬਹਿ ਕੇ ਉੱਥੇ ਵਾਲੀ ਕਰਨ ਲੱਗ ਪਓ, ਉਹ ਓਨ ਨਹੀਂ ਕਰਦੀ। ਸੋ ਰਿਡਿਊਸ ਯੂਅਰ ਰਿਕੁਆਇਰਮੈਂਟ ਟੂ ਦੀ ਮਿਨੀਮਮ, ਸਿੰਪਲੀਫਾਈ ਕਰੋ। ਤੀਸਰੀ ਗੱਲ ਕਿ ਦੁਨੀਆ ਨੂੰ ਆਈਸੋਲੇਟ,
ਇਹ ਮਤਲਬ ਨਹੀਂ ਕਿ ਤੁਸੀਂ ਦੁਨੀਆਂ ਜੰਗਲ ਚ ਆਵਾ ਨੋ ਸਟਨਲੀ ਨਾਟ ਦੁਨੀਆਂ ਨਾਲ ਇੰਨਾ ਕਨੈਕਸ਼ਨ ਰੱਖੋ ਜਿਹਦੇ ਬਗੈਰ ਸਰਦਾ ਨਾ ਹੋਵੇ ਮਿਨੀਮਮ ਕਨੈਕਸ਼ਨ ਮੈਂ ਬੜਾ ਹੈਰਾਨ ਹੈ ਮੈਂ ਕਈ ਦੇਖੇ ਕਈ ਮੇਰੇ ਵਰਗੇ ਬੁੱਢੇ ਦਾ ਧੌਲੇ ਦਾੜੇ ਆਏ ਹੋਏ ਆ ਤੇ ਜੇ ਉਹਨਾਂ ਨੂੰ ਕਹੀਦਾ ਬਈ ਤੂੰ ਕੀ ਕਰ ਜੀ ਮੈਂ ਰਿਟਾਇਰ ਹੋਇਆ ਜੀ ਮੈਨੂੰ ਤਨਖਾਹ ਕਾਫੀ ਮਿਲਦੀ ਜੀ ਫਲਾਣਾ ਮਿਲਦਾ ਅੱਛਾ ਬਈ ਤੂੰ ਕਰਦਾ ਕੀ ਹੁੰਦਾ ਕਹਿੰਦਾ ਜੀ ਬਸ ਸਵੇਰੇ ਗੁਰਦੁਆਰੇ ਜਾਈਦਾ ਤੇ ਅਖਬਾਰ ਪੜ੍ਹ ਲਈਦਾ ਉੱਥੇ ਕਲੱਬ ਜਾਈਦਾ ਉੱਥੇ ਮੈਂ ਕਿਹਾ ਆਹ ਦੇਖਦਾ ਆਹ ਤੇਰਾ ਰੁਝੇਵਾਂ ਹੈ ਉਹ ਤੂੰ ਕਿਉਂ ਬਾਣੀ ਨੀ ਪੜ੍ਹਦਾ ਕਿਉਂ ਨੀ ਸਮਝਦਾ ਹੁਣ ਤੈਨੂੰ ਮੌਕਾ ਮਿਲਿਆ ਹੈ ਸਾਰੀ ਉਮਰ ਤਾਂ ਪੱਠ ਝੋਕਦਾ ਰਿਹਾ ਹੁਣ ਤੈਨੂੰ ਮੌਕਾ ਮਿਲਿਆ ਹੈ ਅਜੋ ਕੁਛ ਵਿਗੜਿਓ ਨਹੀਂ ਹੁਣ ਸਾਧ ਸੰਗਤ ਕਰਿਆ ਕਰ ਉਹਨਾਂ ਮਹਾਂਪੁਰਖਾਂ ਦੀ ਸੰਗਤ ਕਰਿਆ ਕਰ ਜਿੱਥੇ ਨੂੰ ਨਾਮ ਸਿਮਰਨ ਕਰਨਾ ਜਾਚ ਆਵੇ ਬਾਣੀ ਪੜ੍ਹਨ ਦੀ ਜਾਚ ਆਵੇ ਬਾਣੀ ਚੋਂ ਲਾਹਾ ਲੈਣ ਦਾ ਜਾਚ ਆਵੇ ਜੇ ਬਾਣੀ ਚੋਂ ਰਸ ਲੈਣ ਦਾ ਜਾਚ ਆਵੇ ਉਹ ਸੰਗਤ ਕਰਿਆ ਕਰ ਨਹੀਂ ਅੱਜ ਮੈਂ ਸਰਦਾਰ ਸਾਹਿਬ ਨੂੰ ਕਿਹਾ ਦੋ ਦਰਿਆਓ ਕੋਈ ਜਵਾਬ ਦਿੱਤਾ ਇਹਨਾਂ ਨੂੰ ਤੇ ਇਹਨੂੰ ਕਹੀਦਾ ਜੀ ਫਲਾਨਾ ਜੀ ਹੈ ਉਹ ਭਾਈ ਸੰਗਤ ਕਰਨੀ ਹੁਣ ਵੀ ਨਹੀਂ ਵਿਹਲੇ ਹੋਏ ਵਿਹਲੇ ਹੋਏ ਵੀ ਜੋ ਵਿਹਲੇ ਹੋਏ ਜਿਹੜੇ ਹੈਗੇ ਇਹ ਬੁੜੇ ਬੁੜੀਆਂ ਤੇ ਇਹ ਨੀ ਕਰਨਗੇ ਤਾਂ ਤੁਸੀਂ ਕਿੱਥੋਂ ਕਰੋਗੇ ਇਹ ਵੇਸਟ ਵੇਸਟ ਦੇ ਸਿੰਪਲੀ ਵੇਸਟ ਆਈਸੋਲੇਟ ਨਹੀਂ ਹੋ ਸਕਦੇ ਇਹ ਬੁੱਢੇ ਨੀ ਆਈਸੋਲੇਟ ਹੋ ਸਕਦੇ ਬੁੜੀਆਂ ਨੀ ਆਈਸੋਲੇਟ ਹੋ ਸਕਦੀਆਂ ਸਾਰਾ ਦਿਨ ਨੋ ਤੇ ਧੀਆਂ ਤੇ ਇਹ ਨੀ ਕਰਦੀ ਤੂੰ ਇਹ ਨੀ ਕਰਦੀ ਐਵੇਂ ਟੋਕੀ ਜਾਣਗੀਆਂ ਉੱਥੇ ਆਪ ਫਿਰ ਨੀ ਹੁੰਦਾ ਹੁੰਦਾ ਅੱਗ ਲਾ ਦੇ ਐ ਕਰਦੇ ਉੱਥੇ ਬੈਠੀਆਂ ਉੱਥੇ ਚਿੜੀਆਂ ਰਹਿਣਗੀਆਂ ਉੱਥੇ ਚਿੜੀਆਂ ਰਹਿਣਗੀਆਂ ਹਾਂ ਤੇ ਉੱਥੇ ਇੱਕ ਬੁੜੀ ਦੀ ਗੱਲ ਹੈਗੀ ਕਿ ਉੱਥੇ ਬੈਠੀ ਹਿੱਲ ਹੋਵੇ ਨਾ ਤੇ ਉਹਨੂੰ ਕਹਿੰਦੀ ਬੋਲੋ ਦੇਖੀ ਤਾਂ ਉਹ ਕਾਲੀ ਕੁੱਕੜੀ ਨੇ ਆਂਡਾ ਦਿੱਤਾ ਕਿ ਨਹੀਂ ਉਹ ਦੇਖਣ ਗਈ ਆਉਂਦਿਆਂ ਨੂੰ ਖਤਮ ਹੋ ਗਈ ਅਜੇ ਤਾਈ ਕੁੱਕੜੀ ਦਾ ਸ਼ਕਰ ਪਿਆ ਮੁਰਗੀ ਨੇ ਅਸੀਂ ਬੁੱਢੇ ਹੋ ਕੇ ਵੀ ਅੱਗੋਂ ਤਾਂ ਖਚਤ ਹੋਣਾ ਉਹ ਅਸੀਂ ਬੁੱਢੇ ਹੋ ਕੇ ਵੀ ਨੀ ਖਚਤ ਇਨਵੋਲਵਮੈਂਟ ਫਸੇ ਹੋਏ ਤੇ ਫਿਰ ਰੱਬ ਦਾ ਨਾਂ ਬਾਣੀ ਦਾ ਕਿੱਥੇ ਅਸਰ ਸਾਡੇ ਤੇ ਹੋਵੇ ਬਿਲਕੁਲ ਗਲਤ ਹੈ ਨਹੀਂ ਹੋ ਸਕਦਾ ਇਹ ਮਸਟ ਐਕਸਕਲੂਸਿਵਲੀ ਆਹ ਜਿਹੜੇ ਬੁੱਢੇ ਹੈਗੇ ਇਹਨਾਂ ਨੂੰ ਤਾਂ ਐਕਸਕਲੂ ਬੁੱਢੀਆਂ ਬੈਠੀਆਂ ਤੁਸੀਂ ਤੁਹਾਨੂੰ ਤਾਂ ਬਿਲਕੁਲ ਐਕਸਕਲੂਸਿਵ ਸਾਧ ਸੰਗਤ ਹੋਣਾ ਚਾਹੀਦਾ ਬਸ ਸਾਡਾ ਕੰਮ ਖਤਮ ਹੋ ਗਿਆ ਫਿਰ ਕਹਿੰਦੇ ਨਹੀਂ ਜੀ ਮੂਲ ਨਾ ਵਿਆਜ ਪਿਆਰਾ ਨਾ ਫਿਰ ਪੋਤੇ ਦੋਤਰੀਆਂ ਉਸੇ ਚ ਫਸ ਜਾਂਦੇ ਮਸਾਂ ਆਪਣੇ ਤਾਂ ਜਣੇ ਆਪ ਜਣੇ ਹੋਏ ਤਾਂ ਮਾਰੀ ਸਾਰੀ ਦੁਨੀਆਂ ਜਣਿਆ ਹੋਇਆ ਤਾਂ ਮਾਰੀ ਅਣਜੰਮਿਆਂ ਨੇ ਵੀ ਮਾਰ ਲਏ ਅਣਜੰਮਿਆਂ ਦੇ ਮਾਰੇ ਪਏ ਸੀ ਜੇ ਅਣਜੰਮਿਆਂ ਨੀ ਸੋ ਸਾਡੀ ਤਾਂ ਇਹ ਤਾਂ ਫਿਰ ਕਹਿੰਦੇ ਬਾਣੀ ਚ ਕਰਦਾ ਨੀ ਉਹ ਕਿਆ ਹਾਲਤ ਹੈ ਨੋ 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 ਦਿਸ ਇਜ਼ ਨਾਟ ਦ ਵੇ ਪਹਿਲਾਂ ਦੁਨੀਆਂ ਨੂੰ ਅਲਿਪਤ ਰਹੋ ਸਿੰਪਲੀਫਾਈ ਕਰੋ ਡਿਜ਼ਾਇਰ ਲੈਸ ਕਰੋ ਫਿਰ ਸੰਗਤ ਕਰੋ ਫਿਰ ਬਾਣੀ ਪੜੋ ਦੇਖੋ ਬਾਣੀ ਚੋਂ ਕੀ ਅਸਰ ਹੁੰਦਾ ਸੰਗਤ ਕਰੋ ਮਹਾਂਪੁਰਖਾਂ ਦੀ ਸੰਗਤ ਕਰੋ ਫਿਰ ਬਾਣੀ ਤੇ ਫਿਰ ਹੁਣ ਕਰਨਾ ਕੀ ਹੋਰ ਇਹ ਸਾਰਿਆਂ ਦੇ ਉੱਪਰ ਦੀ ਇੱਕ ਹੋਰ ਉਹ ਮੈਂ ਅਖੀਰਲਾ ਹੈ ਉਹ ਵੀ ਮੈਂ ਬਾਣੀ ਤੋਂ ਸ਼ੁਰੂ ਕਰਦਾ ਹੁਣ ਬਾਣੀ ਤੇ ਮੈਂ ਖਤਮ ਕਰਦਾ ਕਿਉਂਕਿ ਮੈਂ ਬਾਣੀ ਤੋਂ ਬਗੈਰ ਹੋਰ ਕੁਛ ਨਹੀਂ ਜਾਣਦਾ ਬਾਣੀ ਕੀ ਕਹਿੰਦੀ ਹੈ ਕਿਸੇ ਨੇ ਗੁਰੂ ਸਾਹਿਬ ਨੂੰ ਪੁੱਛਿਆ ਕਹਿੰਦੇ ਜੀ ਕਿਵੇਂ ਰੱਬ ਕਿਵੇਂ ਮਿਲੇ ਤੇ ਗੁਰੂ ਸਾਹਿਬ ਨੇ ਬਾਣੀ ਚ ਜਵਾਬ ਦਿੱਤਾ ਹੈ ਕਵਨ ਆਪੇ ਸਵਾਲ ਕੀਤਾ ਆਪੇ ਜਵਾਬ ਹੈ ਕਵਨ ਸੰਯੋਗ ਮਿਲੋ ਪ੍ਰਭ ਆਪਣੇ ਪਲ ਪਲ ਨਿਮਖ ਦੇਖੋ ਜੀ ਪਲ ਪਲ ਦੋ ਵਾਰੀ ਕਿਹਾ ਨਿਮਖ ਜਦੋਂ ਪਲ ਪਲ ਨਿਮਖ ਗਿਆ ਦੈਟ ਇਜ਼ ਉਹ ਟਾਈਮ ਦਾ ਕੋਈ ਵਿਥ ਨਹੀਂ ਰਿਹਾ ਮਗਰ ਉੱਥੇ ਉਹ ਜੇ ਕੋਈ ਮਾੜੀ ਮੋਟੀ ਵਿਥ ਹੈ ਉਹਨੂੰ ਕਵਰ ਕਰਨ ਵਾਸਤੇ ਸਦਾ ਲਿਖ ਦਿੱਤਾ ਸਦਾ ਪਲ ਪਲ ਨਿਮਖ ਕਰਨਾ ਕੀ ਹੈ ਸਦਾ ਹਰ ਜਪਨੇ ਸਦਾ ਹਰ ਜਪਨੇ ਇੱਥੇ ਬਸ ਕੀ ਕਹਿੰਦੀ ਪਾਣੀ ਹਾਏ ਰੱਬਾ ਮੈਨੂੰ ਬੜਾ ਦੁੱਖ ਹੁੰਦਾ ਜਦੋਂ ਐ ਉੱਪਰ ਦੀ ਲੰਘ ਜਾਂਦੇ ਲੋਕ ਕੋਈ ਬਾਣੀ ਨੂੰ ਫੜਦਾ ਨਹੀਂ ਹੈ ਫਿਰ ਕਹਿੰਦੇ ਜੀ ਸਾਡਾ ਮਨ ਨੀ ਲੱਗੇ ਕਿਵੇਂ ਬਾਣੀ ਕਹਿੰਦੀ ਹੈ ਉਠਤ ਬੈਠਤ ਸੋਵਤ ਜਾਗਤ ਕਰਨਾ ਕੀ ਹੈ ਸਦਾ ਸਦਾ ਹਰ ਧਿਆਈ ਬਾਣੀ ਹੈ ਅਸੀਂ ਕੀ ਕਰਦੇ ਹਾਂ ਉਠਤ ਬੈਠਤ ਸੋਵਤ ਜਾਗਤ ਮੈਂ ਮੇਰੀ ਧਿਆਈ ਬਾਣੀ ਕੀ ਕਹਿੰਦੀ ਹੈ
ਨਹੀਂ ਕਹਿੰਦੀ ਹੈ ਸਾਚ ਨਾਮ ਸਿਉ ਮੇਰਾ ਮਨ ਲਾਗਾ ਲੱਗਾ ਚਿਮੜ ਗਿਆ ਲੋਗਨ ਸਿਉ ਮੇਰਾ ਠਾਠਾ ਬਾਗਾ ਤੂੰ ਕਹਿੰਦਾ ਤਾਂ ਮੈਂ ਐਵੇਂ ਸੁਪਰਫਲੀ ਗੁਜ਼ਾਰਾ ਹੀ ਕਰਦਾ ਹੈ ਠਾਠਾ ਬਾਗਾ ਕਰਨਾ ਹੈ ਤੇ ਅਸੀਂ ਕਰਦੇ ਕੀ ਹੈ ਅਸੀਂ ਕਹਿੰਦੇ ਲੋਗਨ ਸਿਉ ਮੇਰਾ ਮਨ ਲਾਗਾ ਰਾਮ ਨਾਮ ਸਿਉ ਠਾਠਾ ਬਾਗਾ ਪ੍ਰੈਕਟੀਕਲ ਵੀ ਆਰ ਡੂਇੰਗ ਇਟ ਯੂ ਕਾਂਟ ਡਿਨਾਈ ਠਾਠਾ ਬਾਗਾ ਕਰਦੇ ਹਾਂ ਰੱਬ ਨਾਲ ਬਾਣੀ ਨਾਲ ਠਾਠਾ ਬਾਗਾ ਕਰਦੇ ਹਾਂ ਫਿਰ ਕਹਿੰਦੇ ਬਾਣੀ ਚੋ ਰਸ ਨਹੀਂ ਆਉਂਦਾ ਕਿਉਂ ਕਿਵੇਂ ਆਵੇ ਹਰ ਕਿਸ ਨੇ ਬਾਣੀ ਕੀ ਕਹਿੰਦੀ ਹੈ ਅਬਰ ਕਾਜ ਤੇਰੇ ਕਿਤੇ ਨਾ ਕਾਮ ਹੋਰ ਕੰਮ ਹੋਰ ਕੰਮ ਉਹਨੂੰ ਭੁਲਾ ਕੇ ਯਾਦ ਰੱਖੋ ਅਬਰ ਕਾਜ ਹੋਰ ਕੰਮ ਅਬਰ ਕਾਜ ਤੇਰੇ ਕਿਤੇ ਨਾ ਕਾਮ ਤੇਰੇ ਕਿਸੇ ਕੰਮ ਨਹੀਂ ਆਉਣੇ ਜੋ ਜੰਮ ਫੜ ਕੇ ਲੈ ਗਏ ਨਾ ਉਹਦਾ ਤੇਰੇ ਕੰਮ ਨਹੀਂ ਆਉਣੇ ਅਬਰ ਕਾਜ ਤੇਰੇ ਕਿਤੇ ਨਾ ਕਾਮ ਮਿਲ ਸਾਧ ਸੰਗਤ ਭਜ ਕੇਵਲ ਨਾਮ ਕਰਨਾ ਕੀ ਹੈ ਦੇਖੋ ਗੁਰਬਾਣੀ ਸਾਨੂੰ ਕੀ ਕਹਿੰਦੀ ਅਗਵਾਈ ਦਿੰਦੀ ਹੈ ਔਰ ਜ਼ਬਰਦਸਤ ਤਰੀਕੇ ਨਾਲ ਅਗਵਾਈ ਦਿੰਦੀ ਹੈ ਮਿਲ ਸਾਧ ਸੰਗਤ ਭਜ ਕੇਵਲ ਨਾ ਹੋਰ ਕਿਸੇ ਕੰਮ ਨਹੀਂ ਆਉਣਾ ਨਹੀਂ ਇੱਥੇ ਵੀ ਬਸ ਨਹੀਂ ਫਿਰ ਕਿਵੇਂ ਗਿਆਨ ਧਿਆਨ ਕੁਛ ਕਰਨਾ ਜਾਣਾ ਅਗਿਆਨ ਐਵੇਂ ਦੋ ਕੁ ਸ਼ਬਦ ਯਾਦ ਕਰ ਲੈਂਦੇ ਹਾਂ ਦੋ ਤੁਕਾਂ ਯਾਦ ਕਰ ਲੈਂਦੇ ਹਾਂ ਤੇ ਉੱਥੇ ਬਹਿਸ ਕਰਨ ਲੱਗ ਪੈਂਦੇ ਹਾਂ ਜਾਂ ਸ਼ਰਾਬੀ ਕਬਾਬੀ ਮੈਂ ਦੇਖੇ ਲੋਕਾਂ ਨੂੰ ਕਹਿੰਦੇ ਜ਼ਿੰਦਗੀ ਉਹਨਾਂ ਦੀ ਕਿਸੇ ਕੰਮ ਦੀ ਨਹੀਂ ਰੋਟਣ ਜ਼ਿੰਦਗੀ ਵਾਲੇ ਵੀ ਉੱਥੇ ਜਾ ਕੇ ਗੁਰਦੁਆਰੇ ਚ ਸਿੰਘ ਫਸਾਉਂਦੇ ਆ ਬਾਣੀਆਂ ਦੋ ਚੁੱਕਾਂ ਯਾਦ ਕਰਕੇ ਤੇ ਨਹੀਂ ਇੱਥੇ ਨਿਮਰਤਾ ਦੇਖੋ ਕੀ ਕਹਿੰਦੀ ਬਾਣੀ ਗਿਆਨ ਧਿਆਨ ਕੁਛ ਕਰਮ ਨਾ ਜਾਣਾ ਨਾ ਹੈ ਨਾ ਨਿਰਮਲ ਕਰਨੀ ਕਿੰਨੀ ਨਿਮਰਤਾ ਮੈਨੂੰ ਕੁਛ ਨਹੀਂ ਆਉਂਦਾ ਕੁਛ ਨਹੀਂ ਆਉਂਦਾ ਮੇਰੀ ਕਰਨੀ ਵੀ ਨਿਰਮਲ ਨਹੀਂ ਹੈ ਤੇ ਫਿਰ ਮੈਂ ਫਿਰ ਮੇਰਾ ਕਿਵੇਂ ਕੀ ਮੰਗਿਆ ਕੀ ਹੈ ਸਾਧ ਸੰਗਤ ਕੇ ਅੰਚਲ ਲਾਵੋ ਬਿਖਮ ਨਦੀ ਜਾਏ ਤਰਨੀ ਕਿਆ ਸੋਹਣਾ ਨੁਸਖਾ ਦੱਸ ਦਿੱਤਾ ਭਾਈ ਸਾਧ ਸੰਗਤ ਦੇ ਸਾਧੂ ਦੀ ਸੰਗਤ ਦੇ ਮੈਨੂੰ ਲੜ ਲਾ ਦਿਓ ਤਾਂ ਇਹ ਦੁਨੀਆਂ ਤਰ ਸਕੋਗੇ ਅਸੀਂ ਤਰਨਾ ਤਾਂ ਸਾਡੇ ਦਿਮਾਗ ਚ ਹੀ ਹੈ ਨੀ ਤਰਨਾ ਤਾਂ ਦਿਮਾਗ ਚ ਹੀ ਨੀ ਅਸੀਂ ਤਾਂ ਹੈਡਲੌਂਗ ਰੋੜੇ ਜਾਂਦੇ ਵੀ ਡੋਂਟ ਈਵਨ ਪੌਜ਼ ਟੂ ਥਿੰਕ ਉੱਥੇ ਬਾਣੀ ਚ ਜਗ੍ਹਾ ਜਗ੍ਹਾ ਰਹਾਉ ਆਉਂਦਾ ਹੈ ਅਸੀਂ ਤਾਂ ਰਹਾਉ ਵੀ ਨੀ ਠਹਿਰਦੇ ਵੀ ਨੀ ਹੈਡਲੌਂਗ ਰੋੜੇ ਜਾਂਦੇ ਹੈ ਕਿਆ ਤਮਾਸ਼ਾ ਬਣਾਇਆ ਫਿਰ ਕਹਿੰਦੇ ਸੀ ਬੜੇ ਧਰਮੀ ਹੈ ਨਾ ਫਲਾਨੇ ਨਾ ਚੰਗੇ ਲੋਕਾਂ ਤੇ ਨੁਕਤਾ ਚੀਨੀ ਕਹਿ ਵੀ ਆਲਵੇਜ਼ ਕ੍ਰਿਟੀਸਾਈਜ਼ ਆਦਰਸ ਸਿੰਗੜਾ ਆ ਕੇ ਉੱਥੇ ਗੁਰਦੁਆਰਿਆਂ ਚੋਂ ਇਹ ਕੁਛ ਹੋ ਰਿਹਾ ਸਿੰਗੜਾ ਆਈ ਜਾਂਦੇ ਹਾਂ ਉੱਥੇ ਉਹ ਜਾਈਦਾ ਰਸ ਲੈਣ ਨੂੰ ਉੱਥੇ ਬੇਰਸਾ ਹੋ ਕੇ ਆ ਜਾਂਦੇ ਨਾ ਅਜੇ ਇੱਕ ਤੁੱਕ ਬਾਕੀ ਹੈਗੀ ਮੈਂ ਬਹੁਤ ਥੱਕ ਗਿਆ ਹਾਂ ਅਜੇ ਬਹੁਤ ਜ਼ਿਆਦਾ ਬੋਲਿਆ ਹਾਂ ਇੱਕ ਅਖੀਰਲੀ ਤੁੱਕ ਚੱਲਤ ਬੈਸਤ ਚੱਲਤ ਤੁਰਦਿਆਂ ਫਿਰਦਿਆਂ ਬੈਸਤ ਬੈਠ ਕੇ ਵੀ ਸੋਵਤ ਜਾਗਤ ਇਹ ਇਸੇ ਚ ਅਸੀਂ ਜ਼ਿੰਦਗੀ ਗੁਜ਼ਾਰਦੇ ਹਾਂ ਸਾਰੀ 24 ਘੰਟੇ ਇਸੇ ਚ ਕਰਨਾ ਜਾਂ ਚੱਲਦੇ ਫਿਰਦੇ ਹੁੰਦੇ ਜਾਂ ਬੈਠੇ ਹੁੰਦੇ ਜਾਂ ਸੌਂਦੇ ਹੁੰਦੇ ਜਾਂ ਜਾਗਦੇ ਸਾਰੀ ਚੀਜ਼ ਨੂੰ ਕਵਰ ਕਰਤਾ ਚੱਲਤ ਬੈਸਤ ਸੋਵਤ ਜਾਗਤ ਕੀ ਕਰਨਾ ਕੀ ਹੈ ਗੁਰਮੰਤਰ ਦੇ ਚਿਤਾ ਗੁਰਮੰਤਰ ਕੀ ਕਰਨਾ ਹੈ ਮੈਨੂੰ ਆ ਕੇ ਕੀ ਕਰੀਏ ਕੀ ਉਹ ਭਾਈ ਬਾਣੀ ਸਾਫ਼ ਕਹਿੰਦੀ ਹੈ ਗੁਰਮੰਤਰ ਦੇ ਚਿਤਾਰ ਉਹ ਪਹਿਲਾਂ ਤੁਸੀਂ ਗੁਰੂ ਦੇ ਬਣੋ ਤਾਂ ਸਹੀ ਤੇ ਫਿਰ ਗੁਰਮੰਤਰ ਮਿਲੇਗਾ ਫਿਰ ਉਹਨੂੰ ਜਾਪ ਕਰੋ ਕਦੋਂ ਕਰਨਾ ਚੱਲਤ ਬੈਸਤ ਸੋਵਤ ਜਾਗਤ ਕਿੱਥੇ ਫਸੇ ਫਿਰਦੇ ਜਾਣ ਬੁੱਝ ਕੇ ਉਹ ਜਿੰਨੀ ਚੱਲਣ ਜਾਣਿਆ ਸੋ ਕਿਉਂ ਕਰੇ ਵਿਥਾਰ ਅਸੀਂ ਤਾਂ ਮੱਲੋ ਮੱਲੀ ਵਿਥਾਰ ਕਰੀ ਜਾਂਦੇ ਮੱਲੋ ਮੱਲੀ ਸੇੜਦੇ ਹਾਂ ਪੁਆੜੇ ਸੇੜੀ ਜਾਂਦੇ ਹਾਂ ਪੁਆੜੇ ਜਾਣ ਬੁੱਝ ਕੇ ਪੁਆੜੇ ਸੇੜਦੇ ਹਾਂ ਕਿਉਂਕਿ ਜੀ ਐਂਟਰਟੇਨਮੈਂਟ ਹੈ ਜੀ ਹਾਂਜੀ ਸੁਸਾਇਟੀ ਚ ਮੂਵ ਕਰਨਾ ਪੈਂਦਾ ਜੀ ਕਾਹਦੇ ਸੁਸਾਇਟੀ ਹੈ ਸਾਨੂੰ ਤਾਂ ਸੁਸਾਇਟੀ ਨੇੜੇ ਹੈ ਸੁਸਾਇਟੀ ਦੀ ਜਿਹੜੀ ਮੂਡ ਹੈ ਉਹ ਨੇੜੇ ਹੈ ਰੱਬ ਨੇੜੇ ਨਹੀਂ ਹੈ ਰੱਬ ਦੀ ਬਾਣੀ ਨੇੜੇ ਨਹੀਂ ਹੈ ਸੁਸਾਇਟੀ ਦਾ ਮੂਡ ਹੈ ਵੀ ਸੁਸਾਇਟੀ ਇਉਂ ਕਰਦੀ ਮੈਂ ਵੀ ਉਵੇਂ ਕਰਾਂ ਤੋ ਅਖੀਰ ਤੋਂ ਯਾਦ ਕਰ ਲਓ ਸਾਰੇ ਮੈਂ ਫੇਰ ਕਰਦਾ
गुरबाणी है। चलत बैसत सोवत जागत गुर मंत्र हृदय चिता। वाहिगुरु जी का।